ਬੰਦ ਦਰਵਾਜ਼ਾ ਭਾਗ ਚੌਥਾ। ਆਖਰ ਪਹਾੜੀ ਗੀਤਾਂ ਦੀ ਰੁਣ-ਝੁਣ ਵਿੱਚ ਕੰਮੀ ਤੇ ਪਾਲ ਦਾ ਵਿਆਹ ਹੋ ਗਿਆ। ਪਹਿਲਾਂ ਇਹ ਗੱਲ ਨਾ ਕੰਮੀ ਦੇ ਪਿਤਾ ਨੂੰ ਮਨਜ਼ੂਰ ਸੀ ਤੇ ਨਾ ਪਾਲ ਦੇ ਪਿਤਾ ਨੂੰ। ਪਾਲ ਦਾ ਪਿਓ ਆਪਣੇ ਪਿੰਡੋਂ ਚੰਗੀ ਵੱਡੀ ਜੰਝ ਲਿਆਉਣੀ ਚਾਹੁੰਦਾ ਸੀ ਤੇ ਇੰਨੀ ਵੱਡੀ ਜੰਝ ਦਾ ਇੰਨੀ ਦੂਰ ਉਹ ਵੀ ਇੰਨੇ ਪਸੀਤੇ ਪਿੰਡ ਵਿੱਚ ਸਵਾਗਤ ਸੌਖਾ ਨਹੀਂ ਸੀ। ਤੇ ਕੰਮੀ ਦੇ ਪਿਤਾ ਦਾ ਉਜ਼ਰ ਸੀ, ਲੋਕ ਕੀ ਆਖਣਗੇ। ਆਪਣਾ ਸ਼ਹਿਰ ਛੱਡ ਕੇ, ਚੰਗਾ ਭਲਾ ਆਪਣਾ ਘਰ ਛੱਡ ਕੇ ਚੋਰੀ ਛੱਪੀ ਕਿਸੇ ਪਿੰਡ ਵਿੱਚ ਜਾ ਕੇ ਵਿਆਹ ਕਰ ਛੱਡਿਆ, ਖੌਰੇ ਵਿੱਚੋਂ ਕੀ ਗੱਲ ਸੀ। ਪਰ ਕੰਮੀ ਦੇ ਮਨ ਵਿੱਚ ਇੱਕ ਚੀਜ਼ ਪੈਂਦੀ ਸੀ, ਮੇਰੇ ਪਿਓ ਦਾ ਜਿਹੜਾ ਘਰ ਮੇਰੀ ਮਾਂ ਦੀ ਠਾਹਰ ਨਾ ਬਣ ਸਕਿਆ, ਉਹ ਘਰ ਮੇਰਾ ਕਾਜ ਰੰਭੇਗਾ। ਮੇਰੀ ਮਾਂ ਅਣਾਈ ਮੌਤੇ ਮਰ ਗਈ, ਆਈ ਮੌਤੇ ਤਾਂ ਸਭ ਕੋਈ ਮਰਦਾ ਏ। ਜਿਹੜੀ ਘਰੋਂ ਮੇਰੀ ਮਾਂ ਦੀ ਅਰਥੀ ਨਿਕਲੀ, ਕੀ ਉਸ ਘਰੋਂ ਮੇਰੀ ਡੋਲੀ ਨਿਕਲੇਗੀ। ਜਿਸ ਦਿਨ ਕੰਮੀ ਦੀ ਮਾਂ ਮੋਈ ਸੀ, ਕੰਮੀ ਨੂੰ ਉਸ ਘਰ ਦੀ ਇੱਕ ਇੱਕ ਇੱਟ ਆਪਣੇ ਪਿੰਡੇ ਵਿੱਚ ਚੁਭਣ ਲੱਗ ਪਈ ਸੀ। ਮਸਾਂ ਅਜੇ ਮਾਂ ਦਾ 13ਵਾਂ ਹੋਇਆ ਸੀ ਜਦੋਂ ਉਹ ਘਰ ਛੱਡ ਕੇ ਹੋਸਟਲ ਵਿੱਚ ਰਹਿਣ ਲੱਗ ਪਈ ਸੀ। ਕੰਮੀ ਦੇ ਮਨ ਦੀ ਇਹ ਪੀੜ ਉਹਦੀ ਪ੍ਰਿੰਸੀਪਲ ਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ ਜਾਣਦਾ। ਇਸ ਲਈ ਉਸੇ ਨੇ ਕੰਮੀ ਦੇ ਇਸ ਦੁੱਖ ਨੂੰ ਓਹਲਾ ਦਿੱਤਾ। ਪਾਲ ਨੂੰ ਕੋਲ ਬਿਠਾ ਕੇ ਬੜੇ ਪਿਆਰ ਨਾਲ ਆਖਿਆ, ਕੰਮੀ ਮੇਰੇ ਢਿੱਡ ਦੀ ਜਾਈ ਹੋਈ ਨਹੀਂ, ਪਰ ਕੰਮੀ ਮੇਰੀ ਆਤਮਾ ਦੀ ਧੀ ਹੈ। ਇਹ ਮੇਰਾ ਘਰ ਉਸੇ ਦਾ ਘਰ ਹੈ। ਮੇਰਾ ਜੀ ਕਰਦਾ ਏ ਕੰਮੀ ਦੀ ਡੋਲੀ ਮੇਰੇ ਘਰੋਂ ਜਾਏ। ਤੁਹਾਨੂੰ ਲੋਕਾਂ ਨੂੰ ਕੁਝ ਔਖ ਤਾਂ ਹੋਵੇਗਾ, ਪਰ ਜੇ ਤੁਸੀਂ ਇਸ ਰਸਮ ਨੂੰ ਸੌਖਿਆਂ ਕਰ ਦਿਓ। ਪਾਲ ਨੇ ਆਪਣੇ ਪਿਤਾ ਨੂੰ ਵੀ ਤੇ ਕੰਮੀ ਦੇ ਪਿਤਾ ਨੂੰ ਵੀ ਮਨਾਉਣ ਦੀ ਹਾਮੀ ਭਰੀ। ਬਹੁਤੇ ਦਿਨਾਂ ਦੀ ਵਿੱਥ ਨਾ ਪਈ। ਕੰਮੀ ਨੇ ਪਠਾਨਕੋਟ ਜਾ ਕੇ ਆਪਣੀ ਲੋੜ ਦੀਆਂ ਕੁਝ ਚੀਜ਼ਾਂ ਖਰੀਦ ਲਈਆਂ। ਪਾਲ ਨੇ ਪਿਤਾ ਨੂੰ ਮਨਾ ਲਿਆ ਕਿ ਤੁਸੀਂ ਜੰਝ ਦੇ ਲੋਕ ਸਿਰਫ 7 ਜਣੇ ਹੋਵੋਗੇ। ਤੇ ਜਿਹੜਾ ਦਿਨ ਪੱਕਾ ਕੀਤਾ, ਕੰਮੀ ਦਾ ਪਿਤਾ ਉਸ ਤੋਂ ਕੁਝ ਦਿਨ ਅਗੇਤਰਾ ਉੱਥੇ ਆ ਗਿਆ ਤੇ ਪਹਾੜੀ ਗੀਤਾਂ ਦੀ ਤਾਜ਼ੀ ਰੁਣ-ਝੁਣ ਵਿੱਚ ਕੰਮੀ ਤੇ ਪਾਲੀ ਦਾ ਵਿਆਹ ਹੋ ਗਿਆ। ਨਿੱਕੀਆਂ ਨਿੱਕੀਆਂ ਰੀਤਾਂ, ਨਿੱਕੀਆਂ ਨਿੱਕੀਆਂ ਰਸਮਾਂ, ਕੁਝ ਕੰਮੀ ਦੇ ਪਿਤਾ ਨੇ ਸੁਝਾਈਆਂ, ਕੁਝ ਪਾਲ ਦੇ ਪਿਤਾ ਨੇ, ਤੇ ਉਹਨਾਂ ਵਿੱਚ ਕੁਝ ਉਸ ਪਿੰਡ ਦੀਆਂ ਹਮਸਾਈਆਂ ਪਹਾੜਨਾਂ ਨੇ ਆਪਣੀਆਂ ਵੀ ਰਲਾ ਦਿੱਤੀਆਂ। ਕੰਮੀ ਸਭ ਕੁਝ ਵੇਂਦੀ ਰਹੀ, ਇੰਜ ਜਿਵੇਂ ਪੁਤਲੀਆਂ ਦਾ ਤਮਾਸ਼ਾ ਵੇਖਦੀ ਹੋਵੇ। ਪਰ ਜਿਸ ਨਿਖੇੜੇ ਵੇਲੇ ਕੰਮੀ ਆਪਣੀ ਪ੍ਰਿੰਸੀਪਲ ਮਾਂ ਦੇ ਗਲ ਮਿਲੀ, ਇਹ ਤਮਾਸ਼ਾ ਨਾ ਰਿਹਾ। ਗਲੋਂ ਲੈਂਦੀ ਕੰਮੀ ਨੂੰ ਜਾਪਿਆ, ਇਹ ਵਿਛੋੜਾ ਹੁਣ ਇਸ ਤਮਾਸ਼ੇ ਦੀ ਕੀਮਤ ਦੇਣੀ ਪਵੇਗੀ। ਗੱਡੀ ਦਾ ਸਿਗਨਲ ਕੰਮੀ ਦਾ ਰਾਹ ਨਿਖੇੜਦਾ ਪਿਆ ਸੀ। ਕੰਮੀ ਨੇ ਫਿਰ ਇੱਕ ਵਾਰੀ ਮਾਂ ਦੇ ਮੋਢੇ ਉੱਤੋਂ ਸਿਰ ਰੱਖਿਆ। ਕੰਮੀ ਨੇ ਤੇ ਉਹਦੀ ਮਾਂ ਨੇ ਆਪਣੀਆਂ ਅੱਖਾਂ ਵਿੱਚ ਇਹੋ ਜਿਹੀ ਤ੍ਰੇਹ ਪਾ ਕੇ ਇੱਕ ਦੂਸਰੀ ਵੱਲ ਦੇਖਿਆ, ਜਿਵੇਂ ਇੱਕ ਦੂਸਰੀ ਵਿੱਚ ਦੋਹਾਂ ਦੀ ਪੂਰਤੀ ਹੁੰਦੀ ਹੋਵੇ। ਮਾਂ ਸ਼ਾਇਦ ਸੋਚ ਰਹੀ ਸੀ ਕਿ ਅੱਜ ਉਹਦਾ ਕੁਝ ਹਿੱਸਾ ਕੰਮੀ ਦੇ ਰੂਪ ਵਿੱਚ ਜ਼ਿੰਦਗੀ ਨੂੰ ਚਖਣ ਵਾਸਤੇ ਕਿਤੇ ਦੂਰ ਜਾ ਰਿਹਾ ਸੀ, ਤੇ ਕੰਮੀ ਸ਼ਾਇਦ ਸੋਚ ਰਹੀ ਸੀ ਅੱਜ ਉਹਦਾ ਕੁਝ ਹਿੱਸਾ ਮਾਂ ਦੇ ਰੂਪ ਵਿੱਚ ਦੁਨੀਆ ਦੇ ਪਿਆਲੇ ਤੋਂ ਮੂੰਹ ਮੋੜ ਕੇ ਇੱਥੇ ਪਹਾੜ ਦੀ ਵੱਖੀ ਵਿੱਚ ਹੀ ਰਹਿ ਗਿਆ ਸੀ। ਦੋਹਾਂ ਦੀਆਂ ਅੱਖਾਂ ਵਿੱਚ ਇੱਕ ਤ੍ਰੇਹ ਸੀ, ਦੋਹਾਂ ਦੀਆਂ ਅੱਖਾਂ ਵਿੱਚ ਇੱਕ ਪਰਤੀ ਸੀ। ਸਵੇਰ ਸਾਰ ਜਦੋਂ ਕੰਮੀ ਦੀ ਅੱਖ ਖੁੱਲ੍ਹੀ, ਉਹ ਛੇਤੀ ਨਾਲ ਬਿਸਤਰੇ ਤੋਂ ਉੱਠੀ ਤੇ ਫਿਰ ਖਲੋਤੀ ਦੀ ਖਲੋਤੀ ਰਹਿ ਗਈ। ਤੇ ਫਿਰ ਕੰਮੀ ਨੂੰ ਆਪੇ ਹੀ ਹਾਸਾ ਆ ਗਿਆ। ਸੁੱਤੀ ਪਈ ਨੂੰ ਇਹ ਭੁੱਲ ਗਿਆ ਕਿ ਪਿਛਲੇ 2 ਦਿਨਾਂ ਵਿੱਚ ਉਸਨੇ ਇੱਕ ਬੜਾ ਲੰਮਾ ਸਫ਼ਰ ਕੀਤਾ ਸੀ, ਇੰਨਾ ਲੰਮਾ ਕਿ ਜਿਹੜਾ ਉਹਨੂੰ ਉਹਦੇ ਕਮਰੇ ਕੋਲੋਂ ਸੈਂਕੜੇ ਮੀਲ ਦੂਰ ਲੈ ਆਇਆ ਸੀ। ਕੱਲ੍ਹ ਰਾਤ ਉਹਦੀ ਨੀਂਦਰ ਉਹਨੂੰ ਫਿਰ ਉਹਦੇ ਕਮਰੇ ਵਿੱਚ ਵਾਪਸ ਲੈ ਗਈ ਸੀ ਤੇ ਸਵੇਰ ਸਾਰ ਜਾਗਦਿਆਂ ਉਹ ਮਾਂ ਦੇ ਕਾਟੇਜ ਵੱਲ ਚੱਲੀ ਸੀ, ਜਿੱਥੇ ਜਾ ਕੇ ਉਹਨੇ ਚਾਹ ਬਣਾਉਣੀ ਸੀ ਤੇ ਚਾਹ ਦਾ ਪਿਆਲਾ ਹੱਥ ਵਿੱਚ ਫੜ ਕੇ ਉਹਨੇ ਸੁੱਤੀ ਪਈ ਮਾਂ ਨੂੰ ਜਗਾਉਣਾ ਸੀ। ਕੰਮੀ ਨੇ ਆਪਣੇ ਆਲੇ ਦੁਆਲੇ ਇੰਜ ਵੇਖਿਆ ਜਿਵੇਂ ਇਸ ਥਾਂ ਨੂੰ ਉਹ ਪਹਿਚਾਣਦੀ ਨਾ ਹੋਵੇ। ਬਹੁਤੇ ਚਿਰ ਦੀ ਨਾ ਸਹੀ, ਪਰ ਇੱਕ ਦਿਨ ਦੀ ਪਹਿਚਾਣ ਤਾਂ ਹੈ ਸੀ। ਕੱਲ੍ਹ ਉਹ ਇਸ ਘਰ ਵਿੱਚ ਇੱਕ ਅਜਨਬੀ ਵਾਂਗ ਆਈ ਸੀ। ਕਿੰਨੀਆਂ ਹੀ ਵੱਡੀ ਉਮਰ ਦੀਆਂ ਜਨਾਨੀਆਂ, ਕਿੰਨੀਆਂ ਹੀ ਜਵਾਨ ਤਰੀਮਤਾਂ, ਕਿੰਨੀਆਂ ਹੀ ਬਾਲੜੀਆਂ, ਕੰਜਕੁਆਰੀਆਂ ਉਹਦੇ ਮਲਾਰ ਕਰਦੀਆਂ ਰਹੀਆਂ ਸਨ, ਜਿਵੇਂ ਉਹਨਾਂ ਸਾਰੀਆਂ ਦਾ ਮਲਾਰ ਉਹਦੇ ਅਜਨਬੀ ਮੂੰਹ ਨੂੰ ਆਖਦਾ ਹੋਵੇ, ਹੁਣ ਤੂੰ ਆਪਣਾ ਆਪ ਸਾਡੇ ਹਵਾਲੇ ਕਰ ਦੇ। ਕਿਸੇ ਦੀ ਨੂੰਹ ਬਣ ਜਾ, ਕਿਸੇ ਦੀ ਭਾਬੀ, ਕਿਸੇ ਦੀ ਦਰਾਣੀ, ਕਿਸੇ ਦੀ ਜਠਾਣੀ, ਕਿਸੇ ਦੀ ਚਾਚੀ, ਕਿਸੇ ਦੀ ਤਾਈ। ਕੋਈ ਉਹਦਾ ਪੱਲਾ ਚੁੱਕਦੀ, ਕੋਈ ਉਹਦੇ ਮੂੰਹ ਵਿੱਚ ਗਰਾਈਆਂ ਦਿੰਦੀ, ਕੋਈ ਉਹਦੀ ਮੁੱਠ ਵਿੱਚ ਰੁਪਈਆ ਧਰਦੀ, ਤੇ ਕੰਮੀ ਨੇ ਆਪਣਾ ਆਪ ਉਹਨਾਂ ਸਭਨਾਂ ਦੇ ਹਵਾਲੇ ਕਰ ਦਿੱਤਾ ਸੀ। ਮਾਂ ਵਾਸਤੇ ਸਵੇਰ ਦੀ ਚਾਹ ਦਾ ਪਿਆਲਾ ਬਣਾਉਣ ਲਈ ਉੱਠੀ ਕੰਮੀ ਫਿਰ ਉਂਝ ਦੀ ਉਂਝ ਪਲੰਘ ਉੱਤੇ ਬਹਿ ਗਈ। ਉਹਦੇ ਸਿਰਹਾਣੇ ਕੋਲ ਰਾਤ ਦੇ ਫੁੱਲ ਪਏ ਹੋਏ ਸਨ। ਕੰਮੀ ਨੇ ਮਧੋਲੇ ਮੁਰਝਾਏ ਫੁੱਲਾਂ ਦੀ ਇੱਕ ਮੁੱਠ ਭਰੀ, ਇੱਕ ਪਲ ਲਈ ਅੱਖਾਂ ਮੀਟ ਕੇ ਕਾਂਗੜਾ ਵਾਦੀ ਦੇ ਜੰਗਲੀ ਫੁੱਲਾਂ ਦੀ ਕਲਪਨਾ ਕੀਤੀ ਤੇ ਫਿਰ ਮੁੱਠ ਦੇ ਫੁੱਲਾਂ ਵਿੱਚੋਂ ਇੱਕ ਡੂੰਘਾ ਸਾਹ ਭਰਿਆ। ਅਜੀਬ ਖੁਸ਼ਬੂ ਸੀ। ਕੰਮੀ ਦਾ ਸਾਰਾ ਪਿੰਡਾ ਝੁਣਿਆ ਗਿਆ। ਬਹੇ ਫੁੱਲਾਂ ਦੀ ਹਵਾੜ ਕਿਹੋ ਜਿਹੀ ਹੋ ਜਾਂਦੀ ਹੈ। ਕੰਮੀ ਦਾ ਮਾੜਾ ਜਿਹਾ ਜੀ ਕੁਚਾਇਆ ਤੇ ਉਹਨੇ ਹਥਲੇ ਫੁੱਲ ਪਰਾਂ ਰੱਖ ਦਿੱਤੇ, ਪਰ ਉਹ ਹਵਾੜ, ਉਹ ਖੁਸ਼ਬੂ ਉਹਨੂੰ ਅਜੇ ਵੀ ਆਉਂਦੀ ਪਈ ਸੀ। ਕੰਮੀ ਪਲੰਘ ਤੋਂ ਉੱਠ ਕੇ ਸਾਹਮਣੀ ਬਾਰੀ ਵਿੱਚ ਖਲੋ ਗਈ।
ਬਾਹਰ ਦੀ ਹਵਾ ਦਾ ਇੱਕ ਠੰਡਾ ਝੋਕਾ ਆਇਆ, ਪਰ ਕੰਮੀ ਨੂੰ ਉਹ ਹਵਾੜ, ਉਹ ਖੁਸ਼ਬੂ ਅਜੇ ਵੀ ਆਉਂਦੀ ਪਈ ਸੀ। ਕੰਮੀ ਨੇ ਝੁੰਝਲਾ ਕੇ ਆਪਣੇ ਹੱਥਾਂ ਨੂੰ ਸੁੰਘਿਆ, ਆਪਣੇ ਕੱਪੜਿਆਂ ਨੂੰ ਸੁੰਘਿਆ। ਇੱਕ ਤੇਜ਼ ਹਵਾੜ, ਇੱਕ ਤੇਜ਼ ਖੁਸ਼ਬੂ, ਤੇ ਫਿਰ ਕੰਮੀ ਨੇ ਨਾਲ ਦੇ ਪਲੰਘ ਉੱਤੇ ਸੁੱਤੇ ਹੋਏ ਪਾਲ ਨੂੰ ਵੇਖਿਆ। ਕੰਮੀ ਦਾ ਸਿਰ ਨੀਵਾਂ ਹੋ ਗਿਆ, ਜਿਵੇਂ ਉਹਨੇ ਆਪਣਾ ਆਪ ਇਸ ਹਵਾੜ, ਇਸ ਖੁਸ਼ਬੂ ਦੇ ਹਵਾਲੇ ਕਰ ਦਿੱਤਾ ਹੋਵੇ। ਪਾਲ ਦੇ ਪਿੰਡ ਕੰਮੀ ਸਿਰਫ 7 ਦਿਨ ਰਹੀ। ਅੱਗੋਂ ਪਾਲ ਦੀਆਂ ਛੁੱਟੀਆਂ ਖਤਮ ਹੋ ਗਈਆਂ। ਉਹਨੇ ਜਲੰਧਰ ਆਪਣੇ ਕਾਲਜ ਹਾਜ਼ਰ ਹੋਣਾ ਸੀ। ਉਹ ਪਿਛਲੇ ਵਰ੍ਹੇ ਤੋਂ ਉੱਥੇ ਲੈਕਚਰਾਰ ਲੱਗਾ ਹੋਇਆ ਸੀ। ਐਡੀ ਛੇਤੀ ਕੁੜੀ ਨੂੰ ਚੌਂਕੇ ਭਾਂਡੇ ਲਾ ਦੇਣਾ ਏ? ਪਾਲ ਦੀ ਮਾਂ ਨੇ ਆਖਿਆ, ਤੇ ਫਿਰ ਆਖਣ ਲੱਗੀ, ਭਾਵੇਂ ਪਿੱਛੇ ਘਰ ਦਾ ਟੋਰਾ ਨਹੀਂ ਤੁਰਦਾ ਮੇਰੇ ਬਿਨਾਂ, ਪਰ ਮੈਂ 2 ਮਹੀਨੇ ਇਹਦੇ ਕੋਲ ਜਲੰਧਰ ਜਾ ਕੇ ਰਹਿ ਆਉਣੀ ਆ। ਤੇ ਉਹਨੇ ਧੀ ਨੂੰ ਕਈ ਪੱਕੀਆਂ ਪਕਾਈਆਂ, ਪਿੱਛੇ ਦੁੱਧ ਘਿਓ ਵਰਾਨ ਨਾ ਕਰਨਾ, ਵੇਲੇ ਸਿਰ ਧਾਰ ਚੋਣੀ, ਮੱਠੀ ਮਠਿਆਈ ਬੜੀ ਪਈ ਹੋਈ ਹੈ, ਜ਼ਰਾ ਸੰਭਾਲ ਕੇ ਵਰਤਣੀ। ਤੇ ਆਪ ਉਹਨੇ ਇੱਕ ਛੋਟੇ ਜਿਹੇ ਟਰੰਕ ਵਿੱਚ ਆਪਣੇ ਕੱਪੜੇ ਲੱਤੇ ਸਾਂਭੇ। ਪਰ ਜਿਹੜੇ ਦਿਨ ਉੱਥੋਂ ਟੁਰਨਾ ਸੀ, ਉਸ ਤੋਂ ਪਹਿਲੀ ਰਾਤ ਉਹਦੇ ਗੋਡੇ ਨੂੰ ਸੱਟ ਲੱਗ ਗਈ। ਸਾਰੀ ਰਾਤ ਉਹ ਗੋਡੇ ਨੂੰ ਮਲਦੀ ਸੇਕਦੀ ਰਹੀ, ਪਰ ਸਵੇਰ ਤੱਕ ਉਹ ਇੰਨਾ ਆਕੜ ਗਿਆ ਹੋਇਆ ਸੀ, ਉਹਦੇ ਕੋਲੋਂ ਲੱਤ ਨਾ ਹਿਲਾ ਹੋਈ। ਕੰਮੀ ਤੇ ਪਾਲ ਨੂੰ ਇਕੱਲਿਆਂ ਜਲੰਧਰ ਆਉਣਾ ਪਿਆ। ਜਲੰਧਰ ਪਾਲ ਕੋਲ ਰਹਿਣ ਵਾਸਤੇ ਕਾਲਜ ਵੱਲੋਂ ਮਿਲਿਆ ਹੋਇਆ ਕੁਆਟਰ ਸੀ। ਕੰਮੀ ਨੇ ਆਉਂਦਿਆਂ ਹੀ ਹੱਥਾਂ ਬਾਹਾਂ ਵਿੱਚ ਛਾਪਾਂ ਚੂੜੀਆਂ ਦਾ ਭਾਰ ਲਾ ਕੇ ਸਾਰਾ ਘਰ ਸਾਂਭਿਆ ਸੁਆਰਿਆ। ਪਿੰਡੋਂ ਆਉਣ ਲੱਗਿਆਂ ਅਸਾਂ ਇੱਕ ਗਲਤੀ ਕੀਤੀ ਹੈ। ਇੱਕ ਦਿਨ ਕੰਮੀ ਨੇ ਪਾਲ ਨੂੰ ਆਖਿਆ, ਇਹ ਸਾਰੇ ਗਹਿਣੇ ਜੇ ਅਸੀਂ ਆਉਂਦੀ ਵਾਰ ਮਾਤਾ ਜੀ ਨੂੰ ਦੇ ਆਉਂਦੇ ਤਾਂ ਬੜਾ ਚੰਗਾ ਸੀ। ਇੱਥੇ ਪਏ ਹੋਏ ਖਾਮਖਾਹ ਦਾ ਖਤਰਾ ਨੇ। ਤੂੰ ਇੱਥੇ ਬੈਂਕ ਵਿੱਚ ਰੱਖ ਦੇ, ਪਾਲ ਨੇ ਜਵਾਬ ਦਿੱਤਾ। ਬੈਂਕ ਵਿੱਚ? ਇਹ ਵੀ ਠੀਕ ਹੈ, ਕੰਮੀ ਨੇ ਕਿਹਾ, ਤੇ ਅੱਗੋਂ ਕਹਿਣ ਲੱਗੀ, ਮੇਰੇ ਜਾਣ ਦੀ ਕੀ ਲੋੜ ਹੈ, ਤੁਸੀਂ ਹੀ ਜਾ ਕੇ ਰੱਖ ਆਵੋ ਨਾ। ਮੈਂ? ਪਾਲ ਨੇ ਜਿਵੇਂ ਹੈਰਾਨ ਹੋ ਕੇ ਆਖਿਆ। ਕਿਉਂ, ਤੁਸੀਂ ਕਿਉਂ ਨਹੀਂ? ਕੰਮੀ ਨੂੰ ਇਹ ਹੈਰਾਨੀ ਕੁਝ ਸਮਝ ਨਾ ਆਈ। ਉੱਥੇ ਤੇਰੇ ਦਸਤਖਤ ਚਾਹੀਦੇ ਹੋਣਗੇ। ਮੇਰੇ ਦਸਤਖਤ? ਮੇਰੇ ਦਸਤਖਤ ਕਿਉਂ? ਤੇਰੇ ਗਹਿਣੇ ਨੇ, ਇਸ ਲਈ ਤੂੰ ਆਪਣੇ ਨਾਂ 'ਤੇ ਹੀ ਰੱਖਣਾ ਚਾਹੇਂਗੀ। ਕੰਮੀ ਪਾਲ ਦੇ ਮੂੰਹ ਵੱਲ ਵੇਖਦੀ ਰਹਿ ਗਈ। ਮੈਂ ਆਪਣੇ ਨਾਂ 'ਤੇ ਗਹਿਣੇ ਰੱਖਾਵਾਂ ਤਾਂ ਫਿਰ ਸਿਰਫ ਮੈਂ ਹੀ ਕਢਵਾ ਸਕਾਂਗਾ, ਪਾਲ ਨੇ ਜ਼ਰਾ ਠਹਿਰ ਕੇ ਆਖਿਆ। ਤੇ ਇਹਦੇ ਵਿੱਚ ਕੀ ਹੈ, ਮੈਨੂੰ ਜਾਣਾ ਨਾ ਪਵੇਗਾ। ਜੇ ਕਦੇ ਲੋੜ ਹੋਈ ਤੁਸੀਂ ਜਾ ਕੇ ਲੈ ਆਉਣਾ, ਕੰਮੀ ਨੇ ਹੌਲੀ ਜਿਹੀ ਆਖਿਆ। ਮੇਰੇ ਉੱਤੇ ਇੰਨਾ ਇਤਬਾਰ? ਪਾਲ ਦੀ ਆਵਾਜ਼ ਕੋਰੀ ਹੋ ਗਈ। ਕੰਮੀ ਫਿਰ ਪਾਲ ਦੇ ਮੂੰਹ ਵੱਲ ਵੇਖਦੀ ਰਹਿ ਗਈ। ਕੀ ਗੱਲ ਹੈ ਪਾਲ, ਮੈਨੂੰ ਸਮਝ ਨਹੀਂ ਆਈ। ਕਿੰਨੇ ਚਿਰ ਪਿੱਛੋਂ ਕੰਮੀ ਇੰਨਾ ਕਹਿ ਸਕੀ। ਪਾਲ ਮੁਸਕਰਾ ਪਿਆ। ਕੰਮੀ ਨੂੰ ਜਾਪਿਆ ਜੇ ਉਹ ਇੰਜ ਮੁਸਕਰਾਉਣ ਨਾਲੋਂ ਉਹਨੂੰ ਇੱਕ ਚਪੇੜ ਮਾਰ ਲੈਂਦਾ ਤਾਂ ਸ਼ਾਇਦ ਉਹਨੂੰ ਘੱਟ ਪੀੜ ਹੁੰਦੀ। ਇਸ ਤੋਂ ਪਿੱਛੋਂ ਪਾਲ ਨੇ ਕੰਮੀ ਦੇ ਸਵਾਲ ਨੂੰ ਉਰਾਂ ਪਰਾਂ ਕਰ ਦਿੱਤਾ ਤੇ ਕਾਲਜ ਚਲਾ ਗਿਆ। ਸ਼ਾਮ ਨੂੰ ਕੰਮੀ ਨੇ ਰੋਜ਼ ਵਾਂਗ ਚਾਹ ਬਣਾਈ। ਪਾਲ ਵਾਪਸ ਆਇਆ। ਕੰਮੀ ਨੇ ਚਾਹ ਦਾ ਪਿਆਲਾ ਉਹਨੂੰ ਫੜਾਉਂਦਿਆਂ ਫਿਰ ਆਪਣੀਆਂ ਅੱਖਾਂ ਵਿੱਚ ਇੱਕ ਸਵਾਲ ਭਰ ਕੇ ਉਹਦੇ ਮੂੰਹ ਵੱਲ ਵੇਖਿਆ। ਪਾਲ ਦਾ ਮੂੰਹ ਸੱਖਣਾ ਸੀ। ਕੰਮੀ ਨੂੰ ਜਵਾਬ ਕੋਈ ਨਾ ਮਿਲਿਆ। ਆਪਣੇ ਹੱਥ ਵਿੱਚ ਚਾਹ ਦਾ ਪਿਆਲਾ ਫੜਦੀ ਕੰਮੀ ਦੀਆਂ ਅੱਖਾਂ ਭਰ ਆਈਆਂ। ਪਾਲ, ਉਹ ਸਿਰਫ ਇੰਨਾ ਕਹਿ ਸਕੀ, ਚੱਲ ਗੱਲ ਨੂੰ ਜਾਣਦੇ ਕਮਲ, ਹਰ ਇੱਕ ਨੂੰ ਆਪਣੀ ਚੀਜ਼ ਦੀ ਅਹਿਮੀਅਤ ਰੱਖਣੀ ਚਾਹੀਦੀ ਹੈ। ਇਹਦੇ ਵਿੱਚ ਕੀ ਮਾੜੀ ਗੱਲ ਹੈ? ਤੂੰ ਕੱਲ੍ਹ ਕਿਸੇ ਵੇਲੇ ਬੈਂਕ ਚਲੀ ਜਾਈਂ ਤੇ ਆਪਣੀਆਂ ਚੀਜ਼ਾਂ ਸਾਂਭ ਆਵੀਂ। ਮੈਨੂੰ ਇਸ ਗੱਲ ਵਾਸਤੇ ਆਖ ਹੀ ਨਾ। ਪਰ ਇਹਦੇ ਵਿੱਚ ਮੇਰਾ ਨਿਰਾ ਕੀ ਹੈ? ਤੇ ਆਖਣ ਦਾ ਇਹ ਅੰਦਾਜ਼? ਕੰਮੀ ਦੀ ਆਵਾਜ਼ ਭਰ ਆਈ। ਜੇ ਤੂੰ ਮਕਾਨ ਬਾਰੇ ਅਹਿਤਿਆਤ ਕਰ ਲਈ ਹੈ ਤਾਂ ਗਹਿਣਿਆਂ ਬਾਰੇ ਵੀ ਕਰ ਲੈ। ਇਹਦੇ ਲਈ ਮੇਰੇ ਉੱਤੇ ਇਤਬਾਰ ਕਰਨ ਦੀ ਕੀ ਲੋੜ ਹੈ? ਮਕਾਨ ਬਾਰੇ? ਕੰਮੀ ਨੇ ਆਪਣੇ ਦੰਦਾਂ ਨਾਲ ਆਪਣਾ ਹੇਠਲਾ ਬੁੱਲ੍ਹ ਟੁੱਕਿਆ ਤੇ ਆਖਣ ਲੱਗੀ, ਕਿਹੜਾ ਮਕਾਨ? ਹੋਰ ਕਿਹੜਾ ਮਕਾਨ? ਜਿਹੜਾ ਮਕਾਨ ਤੇਰੇ ਪਿਤਾ ਜੀ ਨੇ ਤੈਨੂੰ ਦਿੱਤਾ ਏ। ਉਹਦੇ ਵਿੱਚ ਮੈਂ ਕੀ ਅਹਿਤਿਆਤ ਕੀਤੀ ਹੈ ਪਾਲ? ਤੂੰ ਆਪਣੇ ਨਾਂ ਉੱਤੇ ਜੋ ਲਿਖਵਾਇਆ ਏ। ਮੈਂ ਨਹੀਂ ਲਿਖਵਾਇਆ ਪਾਲ, ਸੱਚ ਮੈਂ ਨਹੀਂ ਲਿਖਵਾਇਆ। ਕੰਮੀ ਦੇ ਮੱਥੇ ਵਿੱਚ ਪੀੜ ਦੀ ਇੱਕ ਤਰਾਟ ਪਈ। ਮੈਂ ਆਪਣੇ ਪਿੱਛੇ ਨਹੀਂ ਆਖਿਆ ਕੰਮੀ, ਮੇਰੇ ਮਾਂ ਪਿਓ ਹੀ ਝੱਲੇ ਨੇ, ਉਹਨਾਂ ਨੇ ਇਹਨੂੰ ਬਦਸ਼ਗਨੀ ਸਮਝਿਆ ਏ। ਬਦਸ਼ਗਨੀ? ਕੰਮੀ ਦੇ ਹੋਠ ਹਿੱਲੇ ਪਰ ਪੂਰੀ ਤਰ੍ਹਾਂ ਆਵਾਜ਼ ਨਾ ਨਿਕਲੀ। ਹਾਂ, ਜੇ ਉਹ ਜਵਾਈ ਦੀ ਸੁੱਖ ਮੰਗਦੇ ਤਾਂ ਉਹ ਉਹਦੇ ਨਾਲ ਲਿਖਦੇ। ਪਿੰਡਾਂ ਦੇ ਲੋਕੀ ਵਹਿਮੀ ਜੋ ਹੋਏ, ਉਹ ਸੋਚਦੇ ਨੇ ਜੇ ਜਵਾਈ ਉੱਤੇ ਇਤਬਾਰ ਹੀ ਨਹੀਂ ਤਾਂ ਫਿਰ ਜਵਾਈ ਕਾਹਦਾ? ਉਹਨਾਂ ਪਹਿਲੋਂ ਹੀ ਦੁਫੇੜ ਪਾ ਦਿੱਤੀ, ਧੀ ਦਾ ਪੈਸਾ ਅੱਡਰਾ ਕਰ ਦਿੱਤਾ। ਪਾਲ ਨੇ ਸ਼ਾਇਦ ਅੱਗੋਂ ਵੀ ਕੁਝ ਆਖਿਆ ਸੀ, ਪਰ ਕੰਮੀ ਦੇ ਸਿਰ ਨੂੰ ਇੱਕ ਚੱਕਰ ਆ ਗਿਆ। ਉਸਨੂੰ ਅੱਗੋਂ ਸੁਣਾਈ ਨਾ ਦਿੱਤਾ। ਕਿੰਨੇ ਚਿਰ ਪਿੱਛੋਂ ਕੰਮੀ ਨੇ ਸੁਰਤ ਸੰਭਾਲੀ। ਮੈਂ ਪਿਤਾ ਜੀ ਨੂੰ ਲਿਖ ਦਿੰਦੀ ਹਾਂ ਕਿ ਉਹ ਕਾਗਜ਼ਾਂ ਉੱਤੋਂ ਮੇਰਾ ਨਾਂ ਕੱਟ ਦੇਣ। ਮੈਨੂੰ ਨਹੀਂ ਚਾਹੀਦਾ ਮਕਾਨ। ਪਾਲ ਨੇ ਛੇਤੀ ਨਾਲ ਇੰਝ ਆਖਿਆ ਜਿਵੇਂ ਕਿਸੇ ਨੇ ਮਕਾਨ ਖਰੀਦਣ ਲੱਗਿਆਂ ਸੂਹ ਪਾਈ ਹੋਵੇ ਕਿ ਰਾਤ ਨੂੰ ਇਸ ਮਕਾਨ ਵਿੱਚੋਂ ਭੂਤਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਤੇ ਖਰੀਦਣ ਵਾਲੇ ਨੇ ਹੱਥ ਵਿੱਚ ਫੜਿਆ ਹੋਇਆ ਬਿਆਨ ਬੋਝੇ ਵਿੱਚ ਪਾ ਲਿਆ ਹੋਵੇ। ਕੰਮੀ ਦੇ ਸਿਰ ਨੂੰ ਫਿਰ ਇੱਕ ਚੱਕਰ ਆ ਗਿਆ। ਕੰਮੀ ਦੇ ਹੱਡਾਂ ਨੂੰ ਇੱਕ ਅਜੀਬ ਜਿਹੀ ਸਿੱਲ ਚੜ੍ਹ ਗਈ। ਉਹਦੇ ਕੋਲੋਂ ਰੋਜ਼ ਦੇ ਸਾਰੇ ਨੇਮ ਖੁੰਝ ਗਏ, ਪਰ ਇੱਕ ਗੱਲੇ ਉਹਨੇ ਆਪਣੇ ਹੱਡਾਂ ਨੂੰ ਆਖੇ ਤੋਂ ਬਾਹਰਿਆਂ ਨਾ ਹੋਣ ਦਿੱਤਾ। ਉਹਨੇ ਵੇਲੇ ਸਿਰ ਪਾਲ ਵਾਸਤੇ ਸਵੇਰ ਦੀ ਚਾਹ ਬਣਾਈ
ਪਾਲ ਕਾਲਜ ਚਲਾ ਗਿਆ ਤੇ ਫਿਰ ਉਸ ਸਿੱਲ ਦੇ ਹਵਾਲੇ ਹੋ ਗਈ। ਨਹਾਉਣ ਦੀ, ਘਰ ਨੂੰ ਝਾੜਨ ਪੂੰਝਣ ਦੀ, ਕੱਪੜੇ ਵਟਾਉਣ ਦੀ ਤੇ ਆਪ ਚਾਹ ਪੀਣ ਦੀ ਜਿਵੇਂ ਉਹਦੇ ਵਿੱਚ ਆਂਗਸ ਨਹੀਂ ਸੀ। ਮਾਂ ਨੂੰ ਚਿੱਠੀ ਲਿਖਣ ਵਾਸਤੇ ਉਹਦੇ ਮਨ ਵਿੱਚ ਇੱਕ ਵਾਰੀ ਵਲੇਲ ਆਇਆ, ਪਰ ਫਿਰ ਉਸ ਵਲੇਲ ਉੱਤੇ ਜਿਵੇਂ ਸਿੱਲ ਚੜ੍ਹਨ ਲੱਗ ਪਈ। ਉਹਦੇ ਸਾਰੇ ਖਿਆਲ ਉਹਦੇ ਵਾਲਾਂ ਵਾਂਗ ਉਲਝੇ ਹੋਏ ਸਨ। ਕੋਈ ਕੰਘੀ ਉਹਦੇ ਹੱਥ ਵਿੱਚ ਆਉਂਦੀ ਨਹੀਂ ਸੀ। ਇੱਕ ਵਾਰ ਉਹਨੇ ਉੱਠ ਕੇ ਆਪਣੀ ਅਲਮਾਰੀ ਵਿੱਚੋਂ ਕੁਝ ਕਿਤਾਬਾਂ ਕੱਢੀਆਂ। ਚੰਗੇ ਫਿਕਰਿਆਂ ਨੂੰ ਨਿਸ਼ਾਨੀਆਂ ਲਾ ਲੈਣਾ ਉਹਦੀ ਪੁਰਾਣੀ ਆਦਤ ਸੀ। ਅੱਗੇ ਵੀ ਉਹ ਕਦੇ ਕਦੇ ਉਹਨਾਂ ਫਿਕਰਿਆਂ ਕੋਲੋਂ ਇੱਕ ਹਿੰਮਤ ਹੁਦਾਰੀ ਮੰਗਦੀ ਹੁੰਦੀ ਸੀ। ਅੱਜ ਵੀ ਉਹਦੀ ਪੁਰਾਣੀ ਆਦਤ ਨੇ ਨਵੀਂ ਪੀੜ੍ਹੀ ਨੂੰ ਇੱਕ ਠੁੰਮਣਾ ਦੇਣਾ ਚਾਹਿਆ। ਕੰਮੀ ਨੇ ਕਿੰਨੀਆਂ ਹੀ ਸਤਰਾਂ ਪੜ੍ਹੀਆਂ, ਸਫ਼ੇ ਥੱਲੇ ਹੋਰ ਸਤਰਾਂ ਪੜ੍ਹੀਆਂ ਤੇ ਫਿਰ ਉਹਨੂੰ ਜਾਪਿਆ ਜਿਵੇਂ ਸਾਰੇ ਅੱਖਰ ਆਪੋ ਆਪਣੀ ਥਾਂ ਤੋਂ ਹਿੱਲ ਗਏ ਹੋਣ, ਅੱਗੇ ਪਿੱਛੇ ਹੋ ਗਏ ਹੋਣ ਤੇ ਉਹਨਾਂ ਵਿੱਚੋਂ ਅੱਜ ਕੋਈ ਅਰਥ ਨਾ ਨਿਕਲਦਾ ਹੋਵੇ। ਦਰਵਾਜ਼ਾ ਖੜਕਿਆ। ਸ਼ਾਇਦ ਮਾਂ ਦੀ ਚਿੱਠੀ ਆਈ ਹੋਵੇ। ਕੰਮੀ ਨੇ ਛੇਤੀ ਨਾਲ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੜਕਾਉਣ ਵਾਲੀ ਇੱਕ ਕੁੜੀ ਸੀ। ਸ਼ਾਇਦ ਕੋਈ ਗੁਆਂਢਣ ਹੋਵੇ, ਕੰਮੀ ਨੇ ਸੋਚਿਆ। ਆਉਣ ਵਾਲੀ ਕੁੜੀ ਨੇ ਇੱਕ ਨਜ਼ਰ ਕੰਮੀ ਨੂੰ ਵੇਖਿਆ ਤੇ ਫਿਰ ਸ਼ਾਇਦ ਉਹਨੂੰ ਜਾਪਿਆ ਕਿ ਉਹ ਘਰ ਭੁੱਲ ਗਈ ਸੀ। ਉਹਨੇ ਇੱਕ ਵਾਰ ਦਹਲੀਜ਼ਾਂ ਤੋਂ ਬਾਹਰ ਹੋ ਕੇ ਕੁਆਟਰ ਦਾ ਨੰਬਰ ਪੜ੍ਹਿਆ ਤੇ ਫਿਰ ਇੱਕ ਯਕੀਨ ਨਾਲ ਕਮਰੇ ਦੇ ਅੰਦਰ ਆ ਗਈ। ਪ੍ਰੋਫੈਸਰ ਸਤਪਾਲ ਕਾਲਜ ਗਏ ਨੇ? ਹਾਂ। ਉਹ ਕੁੜੀ ਫਿਰ ਚੁੱਪ ਹੋ ਗਈ। ਕੰਮੀ ਦੇ ਮੂੰਹ ਵੱਲ ਵੇਖਦੀ ਰਹੀ। ਫਿਰ ਉਹਨੇ ਕੰਮੀ ਦੇ ਕੱਪੜਿਆਂ ਵੱਲ ਵੇਖਿਆ, ਉਹਦੇ ਖਿੰਡੇ ਪੁੰਡੇ ਵਾਲਾਂ ਵੱਲ ਵੇਖਿਆ, ਉਹਦੀਆਂ ਬੁੱਚੀਆਂ ਬਾਹਾਂ ਵੱਲ ਵੇਖਿਆ ਤੇ ਆਖਣ ਲੱਗੀ, ਪ੍ਰੋਫੈਸਰ ਸਾਹਿਬ ਦਾ ਵਿਆਹ ਹੋ ਗਿਆ ਏ? ਹਾਂ, ਕੰਮੀ ਨੇ ਹੌਲੀ ਜਿਹੀ ਆਖਿਆ ਤੇ ਫਿਰ ਉਹਨੂੰ ਜਾਪਿਆ ਉਹਦੀ ਅੱਜ ਦੀ ਸੂਰਤ ਇਸ ਹਾਂ ਨੂੰ ਸ਼ਰਮਿੰਦਿਆ ਕਰਦੀ ਪਈ ਸੀ। ਉਹਨਾਂ ਦੀ ਬੀਵੀ ਕਿੱਥੇ ਹੈ? ਮੈਂ ਉਹਨਾਂ ਨੂੰ ਮਿਲਣਾ ਏ। ਆਉਣ ਵਾਲੀ ਕੁੜੀ ਨੇ ਕੰਮੀ ਵੱਲ ਵੇਖ ਕੇ ਇਸ ਤਰ੍ਹਾਂ ਆਖਿਆ ਜਿਵੇਂ ਉਹਦੇ ਬੀਵੀ ਨਾ ਹੋਣ ਵਿੱਚ ਉਹਨੂੰ ਜ਼ਰਾ ਵੀ ਸ਼ੱਕ ਨਾ ਹੋਵੇ। ਦੱਸੋ? ਕੰਮੀ ਨੇ ਕਿੰਨੇ ਚਿਰ ਪਿੱਛੋਂ ਸਿਰਫ ਇੰਨਾ ਹੀ ਆਖਿਆ। ਤੁਸੀਂ? ਉਹ ਕੁੜੀ ਜਿਵੇਂ ਕੰਮੀ ਦੇ ਮੂੰਹ ਵੱਲ ਵੇਖਦੀ ਰਹਿ ਗਈ। ਹਾਂ। ਕੰਮੀ ਉਸ ਕੁੜੀ ਵਾਸਤੇ ਕੁਰਸੀ ਵਧਾਉਂਦੀ ਆਪ ਇੱਕ ਸਾਹਮਣੀ ਕੁਰਸੀ ਉੱਤੇ ਇਸ ਤਰ੍ਹਾਂ ਬਹਿ ਗਈ ਜਿਵੇਂ ਹੁਣ ਉਹਦੇ ਕੋਲੋਂ ਹੋਰ ਖਲੋਤਾ ਨਾ ਜਾਂਦਾ ਹੋਵੇ। ਉਸ ਕੁੜੀ ਦੇ ਮੂੰਹ ਉੱਤੇ ਇੱਕ ਵਾਰ ਪੀਲਾ ਰੰਗ ਫਿਰਿਆ, ਫਿਰ ਇੱਕ ਸਾਵੀ ਜਿਹੀ ਭਾ ਆਈ। ਤਬੀਅਤ ਠੀਕ ਨਹੀਂ? ਐਤਕੀ ਕੰਮੀ ਦੀ ਆਵਾਜ਼ ਪਹਿਲਾਂ ਵਰਗੀ ਬੇਦਲੀ ਨਹੀਂ ਸੀ ਤੇ ਕੰਮੀ ਹੈਰਾਨ ਪਰੇਸ਼ਾਨ ਹੋ ਗਈ। ਉਹ ਕੁੜੀ ਦੋਵੇਂ ਤਲੀਆਂ ਆਪਣੇ ਮੂੰਹ ਉੱਤੇ ਰੱਖ ਕੇ ਰੋਣ ਲੱਗ ਪਈ। ਕੰਮੀ ਤੇ ਉਹ ਕੁੜੀ ਇੱਕੋ ਹਣ ਦੀਆਂ ਸਨ। ਸ਼ਾਇਦ ਉਹ ਵਰਾ ਇੱਕ ਛੋਟੀ ਹੋਵੇ, ਪਰ ਕੰਮੀ ਨੇ ਉੱਠ ਕੇ ਉਹਦੇ ਮੂੰਹ ਨੂੰ ਇਸ ਤਰ੍ਹਾਂ ਪੂੰਝਿਆ ਜਿਵੇਂ ਉਹ ਇੱਕ ਛੋਟੇ ਜਿਹੇ ਬਾਲ ਨੂੰ ਪੁਚਕਾਰਦੀ ਹੋਵੇ। ਉਹ ਕੁਰਸੀ ਉੱਤੇ ਬੈਠੀ ਹੋਈ ਸੀ, ਕੰਮੀ ਖਲੋਤੀ ਹੋਈ ਸੀ। ਬੈਠੀ ਬੈਠੀ ਨੇ ਕੰਮੀ ਦੇ ਪਾਸੇ ਨਾਲ ਆਪਣਾ ਸਿਰ ਲਾਇਆ ਜਿਵੇਂ ਉਹਦੀ ਝੋਲੀ ਵਿੱਚ ਉਹ ਆਪਣਾ ਸਾਰਾ ਗੱਚ ਡੋਲ ਦੇਣਾ ਚਾਹੁੰਦੀ ਹੋਵੇ। ਤੁਹਾਡਾ ਕਸੂਰ ਨਹੀਂ ਕੋਈ ਦੀਦੀ, ਕਸੂਰ ਮੇਰਾ ਆਪਣਾ ਏ। ਫਿਰ ਉਹ ਕੁੜੀ ਇਸ ਤਰ੍ਹਾਂ ਚੁੱਪ ਹੋ ਗਈ ਜਿਵੇਂ ਉਹਦੇ ਅੱਥਰੂ ਮੁੱਕ ਗਏ ਹੋਣ। ਤੂੰ ਮੈਨੂੰ ਦੀਦੀ ਆਖਿਆ ਏ, ਫਿਰ ਇੱਕ ਛੋਟੀ ਭੈਣ ਵਾਂਗੂ ਮੇਰੇ ਆਖੇ ਲੱਗ ਜਾ। ਆਪਣੀ ਦੀਦੀ ਉੱਤੇ ਇਤਬਾਰ ਕਰ। ਮੈਨੂੰ ਦੱਸ ਕੀ ਗੱਲ ਹੈ? ਇਹਦੇ ਵਿੱਚ ਕੋਈ ਮੇਰੇ ਵਿਆਹ ਦਾ ਕਸੂਰ ਹੈ? ਕਸੂਰ ਕਿਸੇ ਦਾ ਵੀ ਨਹੀਂ ਦੀਦੀ। ਮੈਂ ਤੇ ਆਖਿਆ ਏ ਕਿ ਕਸੂਰ ਮੇਰਾ ਆਪਣਾ ਏ। ਸਤਪਾਲ ਨੇ ਇਕਰਾਰ ਕੀਤਾ ਸੀ ਮੇਰੇ ਨਾਲ ਵਿਆਹ ਕਰਾਉਣ ਦਾ। ਸੱਚ? ਕੰਮੀ ਨੂੰ ਇੱਕ ਅਜੀਬ ਜਿਹੀ ਹੈਰਾਨੀ ਹੋਈ ਕਿ ਇਸ ਗੱਲ ਨਾਲ ਉਹਨੂੰ ਕੋਈ ਤਰਾਟ ਚੀਜ਼ ਪੈਣੀ ਤਾਂ ਕਿਤੇ ਰਹੀ, ਸਗੋਂ ਅੰਦਰ ਇੱਕ ਚੈਨ ਜਿਹਾ ਆਇਆ। ਫਿਰ ਕੰਮੀ ਨੇ ਤਾਂਘ ਕੇ ਪੁੱਛਿਆ, ਫਿਰ ਸਾਰਾ ਦੋਸ਼ ਮੇਰਾ ਏ ਜਿਹਨੇ ਉਸ ਇਕਰਾਰ ਉੱਤੇ ਆਪਣੀ ਜ਼ਿੰਦਗੀ ਖੇਡ ਛੱਡੀ। ਸਭਨਾਂ ਸਹਾਰਿਆਂ ਨੂੰ ਛੱਡਦੀ ਨੇ ਅਥਰੂਆਂ ਦਾ ਸਹਾਰਾ ਵੀ ਛੱਡ ਦਿੱਤਾ। ਜੇ ਮੈਨੂੰ ਪਤਾ ਹੁੰਦਾ, ਕੰਮੀ ਨੇ ਇੱਕ ਵਾਰ ਆਖਿਆ ਤੇ ਫਿਰ ਚੁੱਪ ਹੋ ਗਈ। ਫਿਰ ਆਪੇ ਹੀ ਆਪਣੀ ਚੁੱਪ ਨੂੰ ਤੋੜ ਕੇ ਹੌਲੀ ਜਿਹੀ ਆਖਣ ਲੱਗੀ, ਮੈਂ ਕਦੇ ਤੇਰੇ ਰਾਹ ਵਿੱਚ ਨਾ ਆਉਂਦੀ। ਨਹੀਂ ਦੀਦੀ, ਤੁਸੀਂ ਮੇਰੇ ਰਾਹ ਵਿੱਚ ਨਹੀਂ ਆਏ। ਮੇਰੇ ਰਾਹ ਵਿੱਚ ਜਿੱਥੋਂ ਤੱਕ ਮੇਰਾ ਖਿਆਲ ਹੈ ਤੁਹਾਡਾ। ਅੱਗੋਂ ਜਿਵੇਂ ਉਸ ਕੁੜੀ ਨੇ ਆਪਣੇ ਦੰਦ ਮੀਟ ਲਏ। ਕੰਮੀ ਦੀਆਂ ਸੁਆਲੀਆਂ ਅੱਖਾਂ ਅੱਗੇ ਉਸ ਕੁੜੀ ਨੇ ਅੱਖਾਂ ਝੁਕਾ ਲਈਆਂ ਤੇ ਫਿਰ ਝੁਕੀਆਂ ਅੱਖਾਂ ਨਾਲ ਹੀ ਕਹਿਣ ਲੱਗੀ, ਉਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਉਹਨਾਂ ਦੇ ਮਾਪੇ ਇੱਕ ਖਾਸ ਥਾਵੇਂ ਉਹਨਾਂ ਦਾ ਵਿਆਹ ਕਰਨਾ ਚਾਹੁੰਦੇ ਨੇ, ਪਰ ਉਹ ਕੁੜੀ ਬੜੀ ਜਿੱਦੀ ਤੇ ਮਜਾਜਣ ਹੈ। ਉਹ ਕਦੇ ਵੀ ਉੱਥੇ ਵਿਆਹ ਨਹੀਂ ਕਰਾਉਣਗੇ। ਤੇ ਫਿਰ ਉਸ ਕੁੜੀ ਨੇ ਘਬਰਾ ਕੇ ਕੰਮੀ ਵੱਲ ਵੇਖਿਆ ਜਿਵੇਂ ਜਾਣੇ ਨਾ ਅਣਜਾਣੇ ਉਹਦੇ ਕੋਲੋਂ ਕੰਮੀ ਦਾ ਅਪਮਾਨ ਹੋ ਗਿਆ ਹੋਵੇ। ਕੰਮੀ ਨੇ ਉਹਦੀ ਤਸੱਲੀ ਵਾਸਤੇ ਉਹਦੇ ਵਾਲਾਂ ਵਿੱਚ ਹੱਥ ਫੇਰਿਆ ਤੇ ਮੁਸਕਰਾਈ ਵੀ, ਜਿਵੇਂ ਆਖ ਰਹੀ ਹੋਵੇ, ਇਸ ਕਿਸੇ ਗੱਲ ਨਾਲ ਮੇਰਾ ਅਪਮਾਨ ਨਹੀਂ ਹੋ ਸਕਦਾ। ਪਰ ਤੁਸੀਂ ਤਾਂ ਬੜੇ ਚੰਗੇ ਹੋ ਦੀਦੀ। ਉਸ ਕੁੜੀ ਨੇ ਛੇਤੀ ਨਾਲ ਇੰਝ ਆਖਿਆ ਜਿਵੇਂ ਉਹ ਸਿਰਫ ਆਪਣੀ ਨਹੀਂ ਸਤਪਾਲ ਦੀ ਗੱਲ ਨੂੰ ਵੀ ਇੱਕ ਭੁੱਲ ਸਮਝਦੀ ਹੋਵੇ। ਕੰਮੀ ਨੂੰ ਇਸ ਭੁੱਲ ਨਾਲ ਕੋਈ ਵਾਸਤਾ ਨਹੀਂ ਸੀ। ਉਹਨੂੰ ਸਿਰਫ ਇੱਕੋ ਸੋਚ ਆਈ, ਤੇ ਫਿਰ ਉਹਨਾਂ ਨੇ ਮੇਰੇ ਨਾਲ ਵਿਆਹ ਕਿਉਂ ਕਰਾਇਆ? ਇਸ ਲਈ ਕਿ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਦਾਜ ਵਿੱਚ ਇੱਕ ਮਕਾਨ ਦੇਣਾ ਸੀ। ਮਕਾਨ? ਕੰਮੀ ਚੁੱਪ ਹੋ ਗਈ। ਉਹਨੂੰ ਜਾਪਿਆ ਹੋਰ ਕੁਝ ਪੁੱਛਣ ਵਾਸਤੇ ਉਹਦੇ ਕੋਲ ਕੋਈ ਸਵਾਲ ਨਹੀਂ ਸੀ। ਦੀਦੀ, ਮੈਨੂੰ ਮਾਫ਼ ਕਰ ਦਿਓ। ਜਿਸ ਵੇਲੇ ਮੈਂ ਆਈ ਸਾਂ ਉਸ ਵੇਲੇ ਮੇਰੇ ਮਨ ਦੀ ਹਾਲਤ ਬੜੀ ਅਜੀਬ ਸੀ, ਸ਼ਾਇਦ ਬੜੀ ਖਰਾਬ ਸੀ। ਮੈਂ ਸੋਚਿਆ ਸੀ ਮੈਂ ਤਾਂ ਮਰ ਹੀ ਜਾਣਾ ਏ, ਪਰ ਮਰਨ ਤੋਂ ਪਹਿਲਾਂ ਤੁਹਾਡਾ ਸੁੱਖ ਵੀ ਖੋਹ ਲਵਾਂ।
ਉਸ ਕੁੜੀ ਨੇ ਸਿਰ ਨੀਵਾਂ ਪਾ ਲਿਆ ਤੇ ਫਿਰ ਜਿਵੇਂ ਆਪਣੇ ਹੋਠਾਂ ਵਿੱਚ ਹੀ ਆਖਿਆ, ਮੈਂ ਚੰਗਾ ਨਹੀਂ ਕੀਤਾ, ਤੁਹਾਨੂੰ ਦੁੱਖ ਦੇ ਕੇ ਮੈਂ ਕੀ ਲੈ ਲਿਆ। ਤੇ ਉਹ ਕੁੜੀ ਬੋਰੀ ਜਿਹੀ ਕੁਰਸੀ ਤੋਂ ਉੱਠ ਬੈਠੀ। ਤੂੰ ਉਹਨਾਂ ਨੂੰ ਇੰਨਾ ਪਿਆਰ ਕਰਨੀ ਹੈ? ਕੰਮੀ ਨੇ ਉਹਦੀ ਬਾਂਹ ਫੜ ਲਈ। ਪਿਆਰ? ਉਹਨੇ ਇਸ ਤਰ੍ਹਾਂ ਆਖਿਆ ਜਿਵੇਂ ਇਸ ਲਫ਼ਜ਼ਾਂ ਨਾਲ ਉਹਦੇ ਹੋਠਾਂ ਨੂੰ ਸੇਕ ਲੱਗਾ ਹੋਵੇ। ਫਿਰ ਇੱਕ ਠਰ੍ਹੰਮੇ ਨਾਲ ਕਹਿਣ ਲੱਗੀ, ਪਿਆਰ ਹੀ ਕਰਦੀ ਸਾਂ, ਪਰ ਹੁਣ ਨਹੀਂ। ਜਿਹੜਾ ਬੰਦਾ ਪਿਆਰ ਦਾ ਸੌਦਾ ਇੱਕ ਮਕਾਨ ਨਾਲ ਕਰ ਲਵੇ, ਉਹਨੂੰ ਕਿਸੇ ਨੇ ਕੀ ਪਿਆਰ ਕਰਨਾ ਏ। ਦੁੱਖਾਂ ਵਿੱਚ ਵੀ ਇੱਕ ਰਿਸ਼ਤਾ ਹੁੰਦਾ ਏ। ਕੰਮੀ ਨੂੰ ਅਜੇ ਤੱਕ ਉਸ ਕੁੜੀ ਦਾ ਨਾਂ ਵੀ ਨਹੀਂ ਪਤਾ ਸੀ, ਪਰ ਉਹਨੂੰ ਜਾਪਿਆ ਦੁੱਖਾਂ ਨੇ ਉਹਦਾ ਉਸ ਕੁੜੀ ਨਾਲ ਇੱਕ ਰਿਸ਼ਤਾ ਜੋੜ ਦਿੱਤਾ ਸੀ। ਇੱਕ ਅਪਣੱਤ ਨਾਲ ਆਖਣ ਲੱਗੀ, ਜੇ ਤੇਰੀ ਥਾਵੇਂ ਮੈਂ ਹੁੰਦੀ, ਮੈਂ ਉਸ ਆਦਮੀ ਲਈ ਕਦੇ ਨਾ ਰੋਂਦੀ ਜਿਹੜਾ ਦਿਲ ਦਾ ਸੌਦਾ ਇੱਕ ਮਕਾਨ ਨਾਲ ਕਰ ਲੈਂਦਾ। ਮੇਰੀ ਥਾਵੇਂ? ਉਸ ਕੁੜੀ ਦਾ ਜਿਵੇਂ ਜ਼ਖਮ ਦੁੱਖ ਗਿਆ ਹੋਵੇ। ਆਖਣ ਲੱਗੀ, ਰੱਬ ਕਰੇ ਮੇਰੀ ਥਾਵੇਂ ਕੋਈ ਨਾ ਹੋਵੇ। ਫਿਰ ਉਹ ਕੰਮੀ ਦੇ ਮੂੰਹ ਵੱਲ ਤੱਕੀ। ਮੇਰੀ ਹੁਣ ਇਸ ਦੁਨੀਆ ਵਿੱਚ ਕੋਈ ਥਾਂ ਨਹੀਂ ਦੀਦੀ। ਚੱਲੀ। ਕੰਮੀ ਦੇ ਬੋਲ ਵਿੱਚ ਇੱਕ ਲਾਡ ਸੀ। ਉਹਨੇ ਉਸ ਕੁੜੀ ਵੱਲ ਇੰਝ ਤੱਕਿਆ ਜਿਵੇਂ ਕੋਈ ਬਾਲ ਇੱਕ ਕੁਲਫੀ ਉੱਤੋਂ ਰੁੱਸ ਕੇ ਘਰੋਂ ਬਾਹਰ ਟੁਰ ਪਿਆ ਹੋਵੇ। ਉਸ ਕੁੜੀ ਨੇ ਇੰਝ ਨਿਹੋਰੇ ਨਾਲ ਕੰਮੀ ਦੇ ਮੂੰਹ ਵੱਲ ਤੱਕਿਆ ਜਿਵੇਂ ਆਖ ਰਹੀ ਹੋਵੇ, ਤੂੰ ਮੇਰਾ ਦੁੱਖ ਨਹੀਂ ਲੱਭਿਆ, ਤੈਨੂੰ ਕੀ ਪਤਾ ਕਿ ਔਰਤ ਦੇ ਦੁੱਖ ਕਿੱਡੇ ਲੰਬੇ ਹੁੰਦੇ ਨੇ। ਤੇ ਆਖਣ ਲੱਗੀ, ਗੁਨਾਹ ਮਰਦ ਦਾ ਵੀ ਉਨਾ ਹੀ ਹੁੰਦਾ ਏ ਜਿੰਨਾ ਔਰਤ ਦਾ, ਪਰ ਇਸ ਦੁਨੀਆ ਵਿੱਚ ਸਜ਼ਾ ਸਿਰਫ ਔਰਤ ਨੂੰ ਮਿਲਦੀ ਹੈ। ਹੁਣ ਸ਼ਾਇਦ ਕੰਮੀ ਨੇ ਉਹਦਾ ਦੁੱਖ ਬੁੱਝ ਲਿਆ ਸੀ, ਇਸ ਲਈ ਕੁਝ ਨਾ ਆਖਿਆ। ਉਹਨੂੰ ਪਤਾ ਸੀ ਲਫ਼ਜ਼ ਕਦੇ ਦੁੱਖਾਂ ਦੇ ਮੇਚੇ ਦੇ ਨਹੀਂ ਆਉਂਦੇ। ਚੁੱਪ ਨੂੰ ਤੋੜਨ ਲਈ ਸ਼ਾਇਦ ਕਿਸੇ ਕੋਲ ਕੋਈ ਹਰਫ ਨਹੀਂ ਸੀ। ਇਸ ਲਈ ਉਸ ਕੁੜੀ ਨੇ ਕੰਮੀ ਨੂੰ ਇੱਕ ਖਾਮੋਸ਼ ਵਿਦਾ ਆਖੀ ਤੇ ਜਾਣ ਲੱਗੀ। ਕਿੱਥੇ ਜਾਏਂਗੀ? ਕੰਮੀ ਨੇ ਉਹਦੀ ਬਾਂਹ ਫੜ ਲਈ। ਪਤਾ ਨਹੀਂ ਕਿੱਥੇ। ਤੂੰ ਇਹ ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਏਂਗੀ। ਮੇਰਾ ਘਰ? ਕਿਹੜਾ ਮੇਰਾ ਘਰ? ਇਹ ਘਰ, ਇਹ ਤੇਰਾ ਘਰ ਹੈ, ਤੇਰੇ ਬੱਚੇ ਦਾ ਘਰ ਹੈ। ਕੰਮੀ ਜ਼ੋਰੀ ਉਹਨੂੰ ਕੁਰਸੀ ਉੱਤੇ ਬਿਠਾ ਦਿੱਤਾ। ਦੀਦੀ, ਤੇਰਾ ਨਾਂ? ਸ਼ੀਲ। ਕੰਮੀ ਦੇ ਦਿਲ ਵਿੱਚ ਸਾਰੀ ਥਾਂ ਦੁੱਖ ਨੇ ਮੱਲੀ ਹੋਈ ਸੀ। ਪਤਾ ਨਹੀਂ ਕਿਹੜੀ ਗੁੱਠੋਂ ਇੱਕ ਮੁਸਕਰਾਹਟ ਆਈ। ਕੰਮੀ ਨੇ ਆਖਿਆ, ਸ਼ੀਲ, ਤੇਰਾ ਹੱਕ ਤੇਰੇ ਕੋਲੋਂ ਕੋਈ ਨਹੀਂ ਖੋ ਸਕਦਾ। ਦੀਦੀ? ਸ਼ੀਲ ਜਿਵੇਂ ਤ੍ਰਹਿ ਗਈ। ਆਖਣ ਲੱਗੀ, ਦੀਦੀ ਤੁਹਾਨੂੰ ਭੁੱਲ ਗਿਆ ਏ ਕਿ ਪਾਲ ਦਾ ਵਿਆਹ ਤੁਹਾਡੇ ਨਾਲ ਹੋਇਆ ਏ, ਮੇਰੇ ਨਾਲ ਨਹੀਂ। ਮੇਰੇ ਨਾਲ ਪਾਲ ਦਾ ਕੋਈ ਵਿਆਹ ਨਹੀਂ ਹੋਇਆ। ਜੇ ਪਾਲ ਦਾ ਕੋਈ ਵਿਆਹ ਹੋਇਆ ਏ ਤਾਂ ਇੱਕ ਮਕਾਨ ਨਾਲ ਹੋਇਆ ਏ, ਤੇ ਮਕਾਨ ਇੱਕ ਬੇਜਾਨ ਚੀਜ਼ ਹੁੰਦਾ ਏ। ਨਹੀਂ ਦੀਦੀ ਨਹੀਂ, ਇਹ ਨਹੀਂ ਹੋ ਸਕਦਾ। ਹੁਣ ਕੁਝ ਨਹੀਂ ਹੋ ਸਕਦਾ। ਸ਼ੀਲ ਘਬਰਾ ਕੇ ਕੁਰਸੀ ਉੱਤੋਂ ਉੱਠ ਬੈਠੀ। ਮੈਂ ਇਸ ਵਾਸਤੇ ਨਹੀਂ ਸਾਂ ਆਈ। ਮੈਨੂੰ ਕੁਝ ਨਹੀਂ ਚਾਹੀਦਾ, ਕੋਈ ਹੱਕ ਨਹੀਂ ਚਾਹੀਦਾ। ਸ਼ੀਲ ਪਤਾ ਨਹੀਂ ਕੀ ਕੁਝ ਆਖੀ ਗਈ। ਤੈਨੂੰ ਕੁਝ ਚਾਹੀਦਾ ਹੋਵੇ ਜਾਂ ਨਾ, ਇਹ ਮੈਨੂੰ ਪਤਾ ਨਹੀਂ, ਪਰ ਇੱਕ ਬੱਚੇ ਨੂੰ ਘਰ ਜ਼ਰੂਰ ਚਾਹੀਦਾ ਏ। ਕੰਮੀ ਨੇ ਇੱਕ ਫੈਸਲੇ ਵਾਂਗ ਆਖਿਆ। ਜਿਹੜੇ ਜਨਮ ਤੋਂ ਪਹਿਲਾਂ ਹੀ ਇਹ ਨਸੀਬ ਹੋਣ। ਉਸ ਮੱਥੇ ਦੀ ਬਦਨਸੀਬੀ ਕਿਤੇ ਨਹੀਂ ਮੁੱਕਣ ਲੱਗੀ ਦੀਦੀ। ਸ਼ੀਲ ਨੇ ਆਪਣੇ ਮੱਥੇ ਨੂੰ ਆਪਣੀ ਤਲੀ ਨਾਲ ਘੁੱਟਿਆ ਤੇ ਫਿਰ ਆਖਣ ਲੱਗੀ, ਇਹ ਤੁਹਾਡੇ ਮੇਰੇ ਵੱਸ ਦੀ ਗੱਲ ਨਹੀਂ ਦੀਦੀ। ਅੱਛਾ, ਮੈਨੂੰ ਵੇਖ ਲੈਣ ਦੇ, ਮੇਰਾ ਵੱਸ ਕਿੰਨਾ ਕੁ ਚੱਲਦਾ ਏ। ਤੇ ਕੰਮੀ ਨੇ ਸ਼ੀਲ ਵੱਲ ਤੱਕ ਕੇ ਆਖਿਆ, ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਇੱਥੋਂ ਬਾਹਰ ਜਾਏ। ਤੈਨੂੰ ਆਪਣੀ ਦੀਦੀ ਦੀ ਸਹੁੰ। ਜ਼ਰਾ ਕੁ ਬੈਠ, ਮੈਂ ਤੇਰੇ ਲਈ ਚਾਹ ਲਿਆਵਾਂ। ਕੰਮੀ ਨੇ ਚਾਹ ਬਣਾਈ, ਆਪ ਪੀਤੀ, ਸ਼ੀਲ ਨੂੰ ਪਿਆਈ। ਫਿਰ ਆਪਣੇ ਕੱਪੜੇ ਬਦਲੇ, ਆਪਣੇ ਵਾਲ ਸਵਾਰੇ। ਉਹਨੂੰ ਜਾਪ ਰਿਹਾ ਸੀ ਸਾਰੀ ਸਿੱਲ ਉਹਦੇ ਅੰਗਾਂ ਉੱਤੋਂ ਲਹਿ ਗਈ ਸੀ। ਇੱਕ ਨਵੀਂ ਆਂਗਸ ਉਹਦੇ ਅੰਗਾਂ ਵਿੱਚ ਆਉਂਦੀ ਪਈ ਸੀ। ਪਰ ਹੋਵੇਗਾ ਕੀ ਦੀਦੀ? ਸ਼ੀਲ ਨੇ ਇੱਕ ਵਾਰ ਫਿਰ ਪੁੱਛਿਆ। ਕੁਝ ਚੰਗਾ ਹੀ ਹੋਵੇਗਾ, ਮਾੜਾ ਨਹੀਂ ਹੋਵੇਗਾ। ਕੰਮੀ ਨੇ ਸਿਰਫ ਇੰਨਾ ਆਖਿਆ। ਸ਼ੀਲ ਕਿੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਕੰਮੀ ਨਾਲ ਕਰਦੀ ਰਹੀ। ਦੋਹਾਂ ਨੇ ਰਲ ਕੇ ਰੋਟੀ ਬਣਾਈ। ਸ਼ੀਲ ਉਹਨੂੰ ਦੱਸਦੀ ਰਹੀ ਕਿ ਕਾਲਜ ਤੋਂ ਛੁੱਟੀਆਂ ਲੈਣ ਤੱਕ ਪਾਲ ਉਸਨੂੰ ਮਿਲਦਾ ਰਿਹਾ। ਬੱਚੇ ਦਾ ਮਾੜਾ ਮਾੜਾ ਸ਼ੱਕ ਉਹਨੂੰ ਉਦੋਂ ਹੀ ਪੈ ਗਿਆ ਸੀ, ਪਰ ਅਜੇ ਉਹਨੇ ਪਾਲ ਨਾਲ ਗੱਲ ਨਹੀਂ ਸੀ ਕੀਤੀ। ਅਚਾਨਕ ਦੂਸਰੇ ਦਿਨ ਆਈ। ਇਹ ਕੁਆਟਰ ਬੰਦ ਸੀ। ਤੀਸਰੇ ਦਿਨ ਆਈ ਤਾਂ ਵੀ ਬੰਦ ਸੀ। ਫਿਰ ਉਹ ਕਾਲਜ ਗਈ। ਪਤਾ ਲੱਗਾ ਕਿ ਪਾਲ ਨੇ 1 ਮਹੀਨੇ ਦੀਆਂ ਛੁੱਟੀਆਂ ਲਈਆਂ ਹੋਈਆਂ ਹਨ। ਉਹ ਘਬਰਾ ਗਈ। ਨਾ ਉਹਦਾ ਕੋਈ ਖੱਤ ਆਇਆ, ਨਾ ਉਹਦੀ ਕੋਈ ਸੂਹ ਲੱਗੀ। ਦਿਨ ਲੰਘਦੇ ਗਏ, ਚੜ੍ਹਦੇ ਗਏ। ਕੱਲ੍ਹ ਉਹਨੂੰ ਅਚਾਨਕ ਕਿਸੇ ਨੇ ਆਖਿਆ ਕਿ ਪਾਲ ਵਾਪਸ ਆ ਗਿਆ ਹੋਇਆ ਏ, ਸ਼ਾਇਦ ਵਿਆਹ ਕਰਾ ਕੇ ਆਇਆ ਏ। ਸ਼ਾਮ ਨੂੰ 4 ਵੱਜੇ ਸਨ ਜਦੋਂ ਬਾਹਰਲਾ ਦਰਵਾਜ਼ਾ ਖੜਕਿਆ। ਦੀਦੀ, ਹੁਣ ਕੀ ਹੋਵੇਗਾ? ਸ਼ੀਲ ਨੇ ਘਬਰਾ ਕੇ ਕੰਮੀ ਦਾ ਹੱਥ ਫੜ ਲਿਆ। ਕੁਝ ਨਹੀਂ ਹੋਵੇਗਾ, ਤੂੰ ਦਰਵਾਜ਼ਾ ਖੋਲ੍ਹ, ਮੈਂ ਨਾਲ ਦੇ ਕਮਰੇ ਵਿੱਚ ਜਾਂਦੀ ਹਾਂ। ਨਹੀਂ ਦੀਦੀ ਨਹੀਂ, ਸ਼ੀਲ ਨੇ ਕਾਹਲੀ ਨਾਲ ਆਖਿਆ। ਦਰਵਾਜ਼ਾ ਫੇਰ ਖੜਕਿਆ। ਛੇਤੀ ਕਰ, ਮੇਰੀ ਸਹੁੰ। ਤੇ ਕੰਮੀ ਉਹਨੂੰ ਦਰਵਾਜ਼ੇ ਵੱਲ ਧੱਕ ਕੇ ਆਪ ਨਾਲ ਦੇ ਕਮਰੇ ਚਲੀ ਗਈ। ਦਰਵਾਜ਼ਾ ਖੁੱਲ੍ਹਾ। ਪਾਲ ਦੇ ਪੈਰਾਂ ਨੂੰ ਜਿਵੇਂ ਦਹਿਲੀਜ਼ ਨੇ ਫੜ ਲਿਆ ਹੋਵੇ। ਤੂੰ? ਪਾਲ ਦੇ ਮੂੰਹ ਉੱਤੋਂ ਇੱਕ ਰੰਗ ਘਬਰਾਹਟ ਦਾ ਆਇਆ, ਦੂਸਰਾ ਗੁੱਸੇ ਦਾ। ਸ਼ੀਲ ਦੇ ਮੂੰਹ ਉੱਤੇ ਕੋਈ ਰੰਗ ਨਾ ਆਇਆ। ਉਹ ਸਿਰਫ ਖਲੋਤੀ ਰਹੀ। ਉਹ ਕਿੱਥੇ ਹੈ? ਅਖੀਰ ਪਾਲ ਨੇ ਘਬਰਾ ਕੇ ਪੁੱਛਿਆ। ਕੰਮੀ ਸ਼ਾਂਤ ਅਡੋਲ ਕਮਰੇ ਵਿੱਚ ਆਈ। ਇੱਕ ਫੁੱਲਾ ਉਹਦੇ ਵਾਲਾਂ ਵਿੱਚ ਤੇ ਇੱਕ ਮੁਸਕਰਾਹਟ ਉਹਦੇ ਹੋਠਾਂ ਵਿੱਚ ਟੰਗੀ ਹੋਈ ਸੀ। ਪਾਲ ਦੇ ਸਾਰੇ ਪਿੰਡੇ ਉੱਤੇ ਇੱਕ ਤਰੇਲੀ ਆਈ। ਮੈਨੂੰ ਵੇਖ ਕੇ ਹੈਰਾਨ ਕਿਉਂ ਹੋਏ ਪਾਲ?
ਕੀ ਮੈਨੂੰ ਹੱਕ ਨਹੀਂ ਆਪਣੀ ਛੋਟੀ ਭੈਣ ਦੇ ਘਰ ਆ ਸਕਾਂ? ਸ਼ੀਲ ਮੇਰੀ ਛੋਟੀ ਭੈਣ ਹੈ। ਪਾਲ ਨੇ ਨਾ ਕੰਮੀ ਵੱਲ ਵੇਖਿਆ ਨਾ ਉਹਨੂੰ ਕੁਝ ਆਖਿਆ। ਸ਼ੀਲ ਵੱਲ ਵੇਖ ਕੇ ਆਖਣ ਲੱਗਾ, ਤੂੰ ਕੀ ਚਾਹੁੰਦੀ ਹੈ ਸ਼ੀਲ? ਤੂੰ ਕੀ ਕਰਨ ਆਈ ਹੈ? ਸ਼ੀਲ ਨੇ ਕੋਈ ਜਵਾਬ ਨਾ ਦਿੱਤਾ। ਕੰਮੀ ਨੇ ਆਖਿਆ, ਇਹ ਵੀ ਕੋਈ ਸਵਾਲ ਹੈ ਪਾਲ? ਉਹ ਕਿਸੇ ਬੇਗਾਨੇ ਘਰ ਤਾਂ ਨਹੀਂ ਆਈ, ਉਹ ਆਪਣੇ ਘਰ ਆਈ ਹੈ। ਮੈਂ ਤੈਨੂੰ ਪੁੱਛ ਰਿਹਾ ਹਾਂ। ਪਾਲ ਨੇ ਸ਼ੀਲ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਉਹਦੇ ਹਰਫਾਂ ਨਾਲੋਂ ਵੀ ਬਹੁਤ ਗੁੱਸਾ ਕੰਬਦਾ ਪਿਆ ਸੀ। ਪਾਲ, ਇਸ ਗੁੱਸੇ ਦਾ ਕੋਈ ਫਾਇਦਾ ਨਹੀਂ। ਉਹ ਆਪਣੇ ਘਰ ਆਈ ਹੈ, ਆਪਣੇ ਘਰ ਰਹੇਗੀ। ਕੰਮੀ ਨੇ ਆਖਿਆ। ਕੌਣ ਕਹਿੰਦਾ ਇਹ ਉਹਦਾ ਘਰ ਹੈ? ਪਾਲ ਨੇ ਖਿਝ ਕੇ ਇੱਕ ਵਾਰ ਫੇਰ ਕੰਮੀ ਵੱਲ ਵੇਖਿਆ, ਇੱਕ ਵਾਰ ਸ਼ੀਲ ਵੱਲ। ਮੈਂ ਕਹਿੰਦੀ ਹਾਂ, ਸ਼ੀਲ ਕਹਿੰਦੀ ਹੈ। ਤੇ ਪਾਲ, ਜੇ ਕੋਈ ਤੁਹਾਡੇ ਦਿਲ ਵਿੱਚ ਸੱਚਾਈ ਹੈ ਉਹ ਵੀ ਕਹਿੰਦੀ ਹੈ। ਤੇ ਫਿਰ ਕੰਮੀ ਨੇ ਸ਼ੀਲ ਨੂੰ ਆਖਿਆ, ਜਾ ਅੰਦਰੋਂ ਚਾਹ ਲਿਆ। ਸ਼ੀਲ ਛੇਤੀ ਨਾਲ ਅੰਦਰ ਚਲੀ ਗਈ, ਜਿਵੇਂ ਇਸ ਕਮਰੇ ਵਿੱਚੋਂ ਮਸਾਂ ਉਹਦੀ ਜਾਨ ਛੁੱਟੀ ਹੋਵੇ। ਬੈਠ ਜਾਓ ਪਾਲ, ਖਲੋਤੇ ਕਿਉਂ ਹੋ? ਇਹ ਕੀ ਮਜ਼ਾਕ ਹੈ ਕਮਲ? ਮਜ਼ਾਕ ਨਹੀਂ ਪਾਲ, ਤੁਸੀਂ ਆਪ ਹੀ ਦੱਸੋ। ਹੁਣ ਸ਼ੀਲ ਕਿੱਥੇ ਜਾਏ? ਮੈਨੂੰ ਕੀ ਪਤਾ ਕਿੱਥੇ ਜਾਏ? ਆਪਣੇ ਮਾਂ-ਬਾਪ ਦੇ ਘਰ ਜਾਏ। ਪਾਲ ਨੇ ਹਾਰ ਕੇ ਸਾਰੀਆਂ ਗੋਟੀਆਂ ਸੱਟ ਦਿੱਤੀਆਂ। ਆਪਣੇ ਮਾਂ-ਬਾਪ ਦੇ ਘਰ ਜਾਣ ਦਾ ਹਰ ਇੱਕ ਨੂੰ ਹੱਕ ਹੁੰਦਾ ਏ ਨਾ। ਕੰਮੀ ਦੇ ਜਿਵੇਂ ਇੱਕ ਗੋਟੀ ਚੁੱਕ ਲਈ। ਪਾਲ ਨੂੰ ਜਾਪਿਆ ਕੰਮੀ ਦਾ ਸਵਾਲ ਬੇਥਵਾ ਸੀ। ਫਿਰ ਵੀ ਉਹਨੇ ਆਖਿਆ, ਆਪਣੇ ਮਾਂ-ਬਾਪ ਦੇ ਘਰ ਜਾਣ ਦਾ ਹੱਕ ਕਿਹਨੂੰ ਨਹੀਂ ਹੁੰਦਾ? ਫਿਰ ਤੁਹਾਡਾ ਬੱਚਾ ਵੀ ਤੁਹਾਡੇ ਘਰ ਆਇਆ ਏ, ਆਪਣੇ ਬਾਪ ਦੇ ਘਰ ਆਇਆ ਏ। ਸ਼ੀਲ ਤੁਹਾਡੇ ਬੱਚੇ ਨੂੰ ਲੈ ਕੇ ਆਈ ਹੈ। ਹਲਦੀ ਖੌਰੇ ਘੱਟ ਪੀਲੀ ਹੁੰਦੀ ਹੈ। ਪਾਲ ਦਾ ਮੂੰਹ ਬਹੁਤਾ ਪੀਲਾ ਹੋ ਗਿਆ।